ਜਦੋਂ ਅਸੀਂ ਕੈਨੇਡਾ ਵਿੱਚ ਵਸਦੇ ਪੰਜਾਬੀ ਭਾਈਚਾਰੇ ਦੀ ਗੱਲ ਕਰਦੇ ਹਾਂ, ਅਸੀਂ ਗੱਲ ਕਰਦੇ ਹਾਂ ਉਹਨਾਂ ਪੰਜਾਬੀਆਂ ਦੀ ਜਿਨ੍ਹਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਆ ਕੇ ਇਸ ਮੁਲਕ ਦੇ ਵਿੱਚ ਮਿਹਨਤਾਂ ਕੀਤੀਆਂ। ਅਲਬਰਟਾ ਦੇ ਵਿੱਚ ਸਿੱਖ ਭਾਈਚਾਰੇ ਨੇ ਜਿਹੜੀ ਆਪਣੀ ਜੜ ਲਾਈ ਉਹ ਪਿਛਲੀ ਸਦੀ ਦੇ ਲਗਭਗ ਸ਼ੁਰੂ ਦੇ ਵਿੱਚ ਹਰਨਾਮ ਸਿੰਘ ਹਰੀ ਹੋਣਾ ਦੇ ਰੂਪ ਦੇ ਵਿੱਚ ਜਿਹੜੀ ਕੈਲਗਰੀ ਦੇ ਵਿੱਚ ਲੱਗੀ। ਸਾਨੂੰ ਬਹੁਤ ਪ੍ਰਾਊਡ ਹੁੰਦਾ ਹੈ, ਸਪੈਸ਼ਲੀ 5 ਸਾਲ ਹੋ ਗਏ ਉਹਨਾਂ ਦੇ ਨਾਂ ਦੇ ਵਿੱਚ ਪਾਰਕ ਉਹਨਾਂ ਨੇ ਖੋਲ੍ਹੀ ਤੇ ਸਾਨੂੰ ਮੈਨੂੰ ਹਿਸਟਰੀ ਸਾਰੀ ਪਤਾ ਹੈ। ਡੈਡੀ ਨੇ ਮੈਨੂੰ ਦੱਸਿਆ। He was a very brave man. ਜਦੋਂ ਉਹ ਆਏ ਸੀ ਕੈਨੇਡਾ 1906 ਉਹ ਇੰਗਲਿਸ਼ ਨਹੀਂ ਸੀ ਬੋਲਦੇ। No English, no money. He worked hard come karke he bought all this land. ਪ੍ਰਾਈਮ ਏਸ਼ੀਆ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਅਵਨੀਤ ਸਿੰਘ ਤੇਜਾ ਤੇ ਅੱਜ ਇੱਕ ਖਾਸ ਪੇਸ਼ਕਸ਼ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹੋਇਆ ਹਾਂ। ਜਦੋਂ ਅਸੀਂ ਕੈਨੇਡਾ ਵਿੱਚ ਵਸਦੇ ਪੰਜਾਬੀ ਭਾਈਚਾਰੇ ਦੀ ਗੱਲ ਕਰਦੇ ਹਾਂ, ਅਸੀਂ ਗੱਲ ਕਰਦੇ ਹਾਂ ਉਹਨਾਂ ਪੰਜਾਬੀਆਂ ਦੀ ਜਿਨ੍ਹਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਆ ਕੇ ਇਸ ਮੁਲਕ ਦੇ ਵਿੱਚ ਮਿਹਨਤਾਂ ਕੀਤੀਆਂ। ਇਸ ਮੁਲਕ ਦੇ ਵਿੱਚ ਉਹਨਾਂ ਨਾਲ ਉਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਵਤੀਰਾ ਹੁੰਦਾ ਰਿਹਾ, ਉਸ ਦੇ ਵਿੱਚੋਂ ਹੌਲੀ ਹੌਲੀ ਆਪਣੇ ਆਪ ਨੂੰ ਬਾਹਰ ਕੱਢ ਕੇ ਆਪਣੀ ਮਿਹਨਤ ਸਦਕਾ ਕਿੱਦਾਂ ਉਹਨਾਂ ਨੇ ਕਾਮਯਾਬੀਆਂ ਦੇ ਝੰਡੇ ਕੱਢੇ। ਇਹ ਕਹਾਣੀਆਂ ਹੁਣ ਕੋਈ ਲੁਕੀਆਂ ਛਿਪੀਆਂ ਨਹੀਂ। ਅਸੀਂ ਜਾਣਦੇ ਹਾਂ ਕਿ ਪੰਜਾਬੀਆਂ ਨੇ ਆਪਣੀ ਮਿਹਨਤ ਦੇ ਬਲਬੂਤੇ ਕਿਸ ਤਰ੍ਹਾਂ ਪੂਰੇ ਕੈਨੇਡਾ ਵਿੱਚ ਨਾ ਸਿਰਫ ਸਮਾਜਿਕ ਤੌਰ ਤੇ, ਸਿਆਸੀ ਤੌਰ ਤੇ, ਆਰਥਿਕ ਤੌਰ ਤੇ, ਗੱਲ ਕੀ ਜ਼ਿੰਦਗੀ ਦੇ ਹਰੇਕ ਖੇਤਰ ਦੇ ਵਿੱਚ ਨਾਮਣਾ ਖੱਟਿਆ। ਫਿਰ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਵੱਖ-ਵੱਖ ਖਿੱਤਿਆਂ ਦੀ, ਵੱਖ-ਵੱਖ ਸ਼ਹਿਰਾਂ ਦੀ, ਉੱਥੋਂ ਦੇ ਹਰੇਕ ਸ਼ਹਿਰ ਦਾ ਇਤਿਹਾਸ ਵੱਖਰਾ ਹੈ, ਹਰੇਕ ਪਿੰਡ ਦਾ ਇਤਿਹਾਸ ਵੱਖਰਾ ਹੈ, ਹਰੇਕ ਸੂਬੇ ਦਾ ਇਤਿਹਾਸ ਵੱਖਰਾ ਹੈ। ਤੇ ਉੱਥੇ ਹਰੇਕ ਸੂਬੇ, ਹਰੇਕ ਸ਼ਹਿਰ, ਹਰੇਕ ਪਿੰਡ ਦੇ ਵਿੱਚ ਜਿੱਥੇ ਜਿੱਥੇ ਪੰਜਾਬੀਆਂ ਨੇ ਆਪਣੀ ਮਿਹਨਤ ਸਦਕਾ ਆਪਣੀ ਛਾਪ ਛੱਡੀ ਹੈ, ਉਹਦਾ ਜ਼ਿਕਰ ਹੋਣਾ ਵੀ ਜ਼ਰੂਰ ਬਣਦਾ। ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸ਼ੁਰੂਆਤੀ ਪੰਜਾਬੀ, ਅਸੀਂ ਕੁਝ ਕੁ ਪੰਜਾਬੀਆਂ ਦੇ ਨਾਮ ਲੈ ਕੇ ਤੇ ਬਾਕੀਆਂ ਨੂੰ ਅੱਖੋਂ ਪਰੋਖੇ ਕਰ ਦਿੰਦੇ ਹਾਂ, ਜੋ ਕਿ ਸਹੀ ਨਹੀਂ ਹੋਵੇਗਾ। ਤੁਹਾਨੂੰ ਮੈਂ ਲੈ ਕੇ ਚੱਲਦਾ ਜਿਹੜਾ ਕੈਨੇਡਾ ਦੇ ਬੜੇ ਮਹੱਤਵਪੂਰਨ ਸੂਬੇ ਅਲਬਰਟਾ ਦੇ ਵਿੱਚ ਸਿੱਖ ਭਾਈਚਾਰੇ ਨੇ ਜਿਹੜੀ ਆਪਣੀ ਜੜ ਲਾਈ ਉਹ ਪਿਛਲੀ ਸਦੀ ਦੇ ਲਗਭਗ ਸ਼ੁਰੂ ਦੇ ਵਿੱਚ ਹਰਨਾਮ ਸਿੰਘ ਹਰੀ ਹੋਣਾ ਦੇ ਰੂਪ ਦੇ ਵਿੱਚ ਜਿਹੜੀ ਕੈਲਗਰੀ ਦੇ ਵਿੱਚ ਲੱਗੀ। ਹਰਨਾਮ ਸਿੰਘ ਹਰੀ, ਜਿਨ੍ਹਾਂ ਨੂੰ ਅਲਬਰਟਾ ਵਿੱਚ ਵਸਦਾ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ, ਇਸ ਦੇ ਨਾਲ ਹੀ ਪੂਰੇ ਕੈਨੇਡਾ ਵਿੱਚ ਵਸਦਾ ਪੰਜਾਬੀ ਭਾਈਚਾਰਾ ਵੀ ਭਲੀ ਭਾਂਤ ਜਾਣਦਾ। ਕੈਲਗਰੀ ਸ਼ਹਿਰ ਦੀ ਗੱਲ ਕਰਾਂ ਤੇ ਇੱਥੇ ਹਰਨਾਮ ਸਿੰਘ ਹਰੀ ਹੋਣਾ ਦੇ ਨਾਮ ਤੇ ਇੱਕ ਪਾਰਕ ਵੀ ਉਹਨਾਂ ਦੀ ਯਾਦ ਵਿੱਚ ਸਥਾਪਿਤ ਕੀਤੀ ਗਈ। ਅੱਜ ਅਸੀਂ ਗੱਲ ਕਰਦੇ ਹਾਂ ਉਸ ਪਰਿਵਾਰ ਦੇ ਸੰਘਰਸ਼ ਦੀ, ਜਿਹੜਾ ਉਹਨਾਂ ਨੇ ਇਸ ਅਲਬਰਟਾ ਸੂਬੇ ਦੇ ਵਿੱਚ ਖਾਸ ਕਰਕੇ ਕੈਲਗਰੀ ਸ਼ਹਿਰ ਦੇ ਵਿੱਚ ਆ ਕੇ ਸ਼ੁਰੂ ਕੀਤਾ ਤੇ ਫਿਰ ਆਪਣੀ ਮਿਹਨਤ ਸਦਕਾ ਇਸ ਮੁਕਾਮ ਤੇ ਪਹੁੰਚੇ ਕਿ ਉਹ ਇਸ ਖੇਤਰ ਦੇ ਸਭ ਤੋਂ ਧਨਾੜ ਸਿੱਖ ਹੋਣ ਦਾ ਮਾਣ ਵੀ ਹਾਸਲ ਕਰ ਚੁੱਕੇ ਨੇ। ਉਸੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪੋਤਰੇ ਹਰਚੇਤ ਸਿੰਘ ਹਰੀ ਅੱਜ ਮੇਰੇ ਨਾਲ ਜੁੜੇ ਨੇ, ਜੋ ਵਿਸ਼ੇਸ਼ ਤੌਰ ਤੇ ਵੈਨਕੂਵਰ ਤੋਂ ਸਾਡੇ ਕੋਲ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਸਵਾਗਤ ਪ੍ਰਾਈਮ ਏਸ਼ੀਆ ਟੀਵੀ ਤੇ। ਠੀਕ ਹੈ ਜੀ। ਹਰਚੇਤ ਜੀ, ਹੌਲੀ ਹੌਲੀ ਆਪਾਂ ਯਾਦਾਂ ਦੇ ਵਿੱਚ ਚੱਲਦੇ ਹਾਂ, ਤੁਹਾਡੇ ਬਚਪਨ ਤੋਂ ਲੈ ਕੇ ਖਾਸ ਕਰਕੇ ਪਹਿਲਾਂ ਤੁਹਾਡੀਆਂ ਉਹ ਯਾਦਾਂ ਅਸੀਂ ਜਾਣਨਾ ਚਾਹੁੰਦੇ ਹਾਂ ਜਿਹੜੀਆਂ ਸਰਦਾਰ ਹਰਨਾਮ ਸਿੰਘ ਹਰੀ ਹੁਣਾਂ ਨਾਲ ਜੁੜੀਆਂ ਹੋਈਆਂ ਨੇ, ਕਿ ਉਹਨਾਂ ਬਾਰੇ ਤੁਸੀਂ ਸਾਨੂੰ ਥੋੜਾ ਜਿਹਾ ਚਾਨਣਾ ਪਾਓ ਕਿ ਕਿਵੇਂ ਉਹ ਇੱਥੇ ਆਏ, ਕਿਵੇਂ ਉਹਨਾਂ ਨੇ ਆਪਣੇ ਆਪ ਨੂੰ ਇੱਥੇ ਐਸਟੈਬਲਿਸ਼ ਕੀਤਾ। Yeah, my grandfather, he was in the British Army, but then after he didn't like it, so he retired and came home to Renike. That's our village, you see. Then from Renike, he didn't have any money, you see, because the farmers up there don't make anything. So he had my grandmother's brother told him to go get some buffaloes. He gave him about 300 rupees, you see. So he went to get buffaloes, but instead of going to buffaloes, he took that money. He had a passport, and he went to Calcutta, get on the plane, on the boat, and then came to Hong Kong.
And then Hong Kong, my grandmother's brother was in the police force. And he got money from them, then he came to Vancouver. And then he worked in Vancouver sawmills, maybe a year, maybe 2 years. But he said, somehow I didn't like it. So then he took the train and went to Revelstoke, and he worked in the sawmill there for a little while. And he didn't like it, and then he went farther down, and he went up to Banff. He went on the freight train, you see. And at Banff, that's a park, they take everybody off, you see. So then from Banff, he walked all the way to Calgary. It took him a day and a half. And when he got in Calgary, he had a little bit of money, not very much. Then he worked for a cement factory. And then when he worked for a cement factory, other people were taking one bag. He was taking 2 bags, you see. So they kind of liked him. So they got a little kind of a shack, They said, okay, Mr. Singh, you stay here and do the work. And there's a grocery store on the side. They said, okay, he'll buy grocery from here, and we'll sponsor as much as $20, you see. So he done that, for a long time. And I don't know, somehow, he said he didn't like it very much. He had another friend that was an auctioneer, you see. He was selling pigs and cows and everything. So he sold him gave him a couple of pigs, you see. And then after he brought him, he got some grain and whatnot, and he still worked at a plant. And when he sold the pig, he made more money with those 2 pigs than he would working there for 6 months. So he quit. And then that auctioneer, he was a good friend of his. And then after he got a place, and he rode some pigs, you see. And then he was picking some stuff, like the restaurants and the weights they have, that, and mix up some barley and oats and everything, and gave that. That's what he started. And then he was up at, he wanted to buy a place. Then he bought a place up at, right on McLeod Trail, where the Shinnecock racetrack was. And there's a Hayes Dairy Farm still there, the building, but maybe the land is. And then he got 80 acres one place and 92 acres another place. So then he raised pigs there for a long time. So and after he sold all the pigs, he wanted to farm, you see. Then he bought a farm at Dewinton of 6 quarters. And then I helped him up there on the farm, you see. And me and my grandmother, we came last year. We came in 1932. And then we stayed at McLeod Trail Farm. And then we worked up there for a while. And then I went to school. I was only about 7 years old when I came. And the kids, they knocked the turban off my head. And then I go crying to my grandfather. So he said, oh, forget it. My dad took me next day, got a haircut. And that's all. ਇੱਕ ਤੁਹਾਨੂੰ ਤੁਸੀਂ ਬਚਪਨ ਵਿੱਚ ਸੀ ਤੇ ਤੁਹਾਨੂੰ ਉਹ ਡਿਸਕ੍ਰਿਮੀਨੇਸ਼ਨ ਜਿਹੜੀ ਉਹਨੂੰ ਫੇਸ ਕਰਨਾ ਪਿਆ ਪਰ ਤੁਹਾਡੇ ਗ੍ਰੈਂਡਫਾਦਰ ਜਦੋਂ ਇੱਥੇ ਆਏ ਸੀਗੇ ਕਿਉਂਕਿ ਉਸ ਵਕਤ ਦਾ ਟਾਈਮ ਇਸ ਤਰ੍ਹਾਂ ਸੀਗਾ ਡਿਸਕ੍ਰਿਮੀਨੇਸ਼ਨ ਜਿਹੜੀ ਆਮ ਦੇਖਣ ਨੂੰ ਮਿਲਦੀ ਸੀ ਕਿ ਉਹਨਾਂ ਨੂੰ ਇਹ ਪ੍ਰੋਬਲਮ ਫੇਸ ਕਰਨੀਆਂ ਪਈਆਂ ਸੀ ਸਾਰੀਆਂ ਹੀ Well, I don't know, not just ਸਾਰੇ ਭਾਈਬੰਦ ਸੀਗੇ they're friends, good friends, the school ਦੇ ਵਿੱਚ ਜਾਂਦੇ ਸਾਰੇ good friends ਸੀਗੇ I didn't know about any discrimination but it was hard, to get a good job. That's what it was. And that time, there was only my grandfather family and, my dad and mother, everybody. And there was another Brahma family. He was up at east of Calgary. And that was the only 2 families there were. ਸਿਰਫ 2 ਪਰਿਵਾਰ ਸੀ ਪੰਜਾਬੀਆਂ ਦੇ ਪੂਰੇ ਕੈਲਗਰੀ ਦੇ ਵਿੱਚ ਤੇ ਫਿਰ ਜਦੋਂ ਤੁਸੀਂ ਐਸਟੈਬਲਿਸ਼ ਹੋ ਰਹੇ ਸੀਗੇ ਹੌਲੀ ਹੌਲੀ ਤੁਸੀਂ ਤੁਹਾਡੇ ਕੋਲ ਜ਼ਮੀਨ ਸੀ ਸਾਰਾ ਕੁਝ ਸੀ ਤੇ ਉਸ ਤੋਂ ਬਾਅਦ ਇੱਥੇ ਫਿਰ ਉਸ ਤੋਂ ਬਾਅਦ ਜਿਹੜੇ ਬਾਕੀ ਪੰਜਾਬੀ ਪਰਿਵਾਰ ਤੁਹਾਨੂੰ ਕਦੋਂ ਆਉਣੇ ਸ਼ੁਰੂ ਹੋਏ ਜਾਂ ਤੁਸੀਂ ਕਿਸੇ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਵੀ ਕੈਲਗਰੀ ਆ ਕੇ ਰਹਿ ਸਕਦੇ ਹੋ Well, ਮੇਰੀ ਮਦਰ ਸੀਗੀ ਸੀ ਉਹਨੇ ਕੇਹਰ ਸਿੰਘ ਗਿੱਲ he sent ਮੇਰੀ ਉਹਦੀ ਸਿਸਟਰ ਨਾਲ शादी कराई but he had to go to India, They back he wanted to stay in Calgary, but then after he'd been working the mills all the time in Vancouver, but he kind of liked it up there. Then he came up here, see. But then after, a couple of bookkeepers I know that they came to Punjabi, and at first, I tell you something else. At first, there was so much discrimination
but there was Sadhu Singh Tami. He went to university in Edmonton, and Yara Singh Garcha. They both went. They couldn't get a job, a good job, you know. So they had to work in like in Vancouver, you know. People have a truck and wood, you know, a bookkeeper. So that's what they done. See, that time there was a lot of discrimination, but right now, you know, we're better off than the other guy. So there's no discrimination now. ਜਦੋਂ ਹੌਲੀ ਹੌਲੀ ਫਿਰ ਟਾਈਮ ਅੱਗੇ ਵੱਧ ਰਿਹਾ ਸੀਗਾ, ਸਰਦਾਰ ਹਰਨਾਮ ਸਿੰਘ ਹਰੀ ਉਹਨਾਂ ਨੇ ਇੱਕ ਆਪਣੇ ਆਪ ਨੂੰ ਐਸਟੈਬਲਿਸ਼ ਕਰ ਲਿਆ, ਫਿਰ ਕਮਿਊਨਿਟੀ ਦਾ ਨਜ਼ਰੀਆ, ਉਹਨਾਂ ਦੀ ਥਿੰਕਿੰਗ ਜਿਹੜੀ ਇੱਥੋਂ ਦੀ ਐਸਟੈਬਲਿਸ਼ ਕਮਿਊਨਿਟੀ ਸੀ ਉਹ ਚੇਂਜ ਹੋਣਾ ਸ਼ੁਰੂ ਹੋਇਆ। ਕਿੰਨਾ ਟਾਈਮ ਲੱਗਿਆ ਕਿ ਜਦੋਂ ਕਮਿਊਨਿਟੀ ਨੇ ਉਹਨਾਂ ਨੂੰ ਪ੍ਰਵਾਨ ਕਰ ਲਿਆ, ਐਕਸੈਪਟ ਕਰ ਲਿਆ ਉਹਨਾਂ ਨੂੰ? Well, they had to, because ਆਪਣੇ ਬੰਦੇ, you know, they're more educated, ਪੜ੍ਹਨ ਲੱਗੇ ਨਾ, more educated than the other guys, so they get a better job. That's how. ਓਕੇ ਜੀ। ਤੇ ਤੁਹਾਨੂੰ ਉਸ ਵੇਲੇ ਦੀਆਂ ਸਭ ਤੋਂ ਚੰਗੀਆਂ ਯਾਦਾਂ ਜਿਹੜੀਆਂ ਕਿਹੜੀਆਂ ਨੇ ਤੁਹਾਡੇ ਲਈ, ਖਾਸ ਕਰਕੇ ਆਪਣੇ ਦਾਦਾ ਜੀ ਨੂੰ ਲੈ ਕੇ, ਇਸ ਸ਼ਹਿਰ ਨੂੰ ਲੈ ਕੇ, ਜਿਹੜਾ ਤੁਹਾਨੂੰ ਲੱਗਦਾ ਕਿ ਅਜੇ ਵੀ ਬਹੁਤ ਪਿਆਰੀਆਂ ਯਾਦਾਂ ਨੇ ਤੁਹਾਡੀਆਂ ਮੈਮਰੀਜ਼ ਦੇ ਵਿੱਚ, ਜਿਹਨੂੰ ਤੁਸੀਂ ਅੱਜ ਵੀ ਯਾਦ ਕਰਕੇ ਖੁਸ਼ ਹੁੰਦੇ ਹੋ? Well, I don't know. I had to work on the farm, you see. Farm they ਕੰਮ ਕਰਦਾ ਸੀਗਾ। ਹਾਂਜੀ। ਤੇ ਬਾਬਾ ਜੀ ਤੇ ਇੱਕ ਬੰਦਾ ਹੋਰ ਸੀਗਾ। We had cows and we had beef cows, and we seed grain and whatnot, you see, that way. So ਇੱਕ ਹੁੰਦਾ ਕਿ ਅਸੀਂ ਐਸਟੈਬਲਿਸ਼ ਹੋ ਜਾਂਦੇ ਆ, ਸਾਡੇ ਕੋਲ ਪ੍ਰਾਪਰਟੀ ਹੁੰਦੀ ਹੈ, ਸਾਡੇ ਕੋਲ ਪੈਸਾ ਹੁੰਦਾ ਹੈ, ਸਾਡੇ ਕੋਲ ਬਿਜ਼ਨਸ ਹੁੰਦੇ ਆ, ਤੇ ਮੋਸਟਲੀ ਜਿਨ੍ਹਾਂ ਲੋਕਾਂ ਕੋਲ ਕਈ ਵਾਰ ਪੈਸਾ ਹੁੰਦਾ ਉਹ ਆਪਣੇ ਬਾਰੇ ਜ਼ਿਆਦਾ ਸੋਚਦੇ ਆ। ਕਮਿਊਨਿਟੀ ਵਾਸਤੇ ਕੀ ਕੀਤਾ ਫਿਰ ਤੁਸੀਂ ਕਿ ਹਾਂ ਵੀ ਸਾਡੇ ਕੋਲ ਤੇ ਇੰਨਾ ਕੁਛ ਹੈ, ਹੁਣ ਅਸੀਂ ਕਮਿਊਨਿਟੀ ਵਾਸਤੇ ਕੁਛ ਕਰਨਾ, ਉਹਦੇ ਵਾਸਤੇ ਕੀ ਹੋਇਆ ਪਰਿਵਾਰ ਵੱਲੋਂ? ਜਦੋਂ I started building up, ਫਿਰ ਮੇਰੇ ਡੈਡ ਨੇ he bought ਹਿੱਸਾ ਲਿਆ ਕਿਸੇ ਦੇ mill in Vancouver, and me and ਮੇਰੇ ਭਰਾ next to me, we were hauling lumber to Vancouver, you see. So after that, you know, Calgary started building up. That I don't know, you see. So ਜੀ। yeah. ਤੇ ਇੱਥੇ ਜਦੋਂ, ਕਿਉਂਕਿ ਤੁਸੀਂ ਉਹ ਸਾਰਾ ਦੌਰ ਦੇਖਿਆ, ਜਦੋਂ ਹੌਲੀ ਹੌਲੀ ਕਮਿਊਨਿਟੀ ਵੱਡੀ ਹੋਈ, ਕਮਿਊਨਿਟੀ ਉਸ ਤੋਂ ਬਾਅਦ ਜਦੋਂ ਪਹਿਲਾ ਗੁਰਦੁਆਰਾ ਐਸਟੈਬਲਿਸ਼ ਕੀਤਾ ਗਿਆ, ਉਹਦੇ ਨਾਲ ਸੰਬੰਧਿਤ ਕੋਈ ਤੁਹਾਡੀ ਯਾਦ ਹੈ ਜਦੋਂ ਪਹਿਲਾ ਗੁਰਦੁਆਰਾ ਬਣਿਆ ਕੈਲਗਰੀ ਦੇ ਵਿੱਚ? ਤੇ ਹਾਂਜੀ, ਉਹਦੇ ਬਾਰੇ ਥੋੜਾ ਦੱਸਿਓ। ਮੈਂ ਤਾਂ ਵੈਨਕੂਵਰ didn't stay here, you see. ਪਹਿਲਾ ਗੁਰਦੁਆਰਾ ਬਿਲਡ ਹੋਇਆ ਜਿਹੜੀ ਜਾਂਦੀ ਹੈ ਬੈਂਫ ਨੂੰ ਰਾਹ, ਪਹਾੜੀ ਦੇ ਉੱਤੇ, ਉੱਥੇ ਗੁਰਦੁਆਰਾ ਹੈ, ਅੱਜ ਵੀ ਹੈਗਾ ਉੱਥੇ ਜੀ। ਤੇ ਉਹਦੇ ਵਾਸਤੇ ਕੁਝ ਮੁਸ਼ਕਲਾਂ ਆਈਆਂ ਇੱਥੇ ਜਦੋਂ ਗੁਰਦੁਆਰਾ ਐਸਟੈਬਲਿਸ਼ ਕਰਨਾ ਸੀ? ਕਿਉਂਕਿ ਇੱਕੋ ਹੀ ਸਾਡੇ ਕੋਲ ਜਗ੍ਹਾ ਹੁੰਦੀ ਸੀ ਉਸ ਵਕਤ ਕਮਿਊਨਿਟੀ ਕੋਲ, ਜੇ ਤੁਹਾਡੇ ਕੋਲ ਇੱਕ ਸਾਂਝੀ ਜਗ੍ਹਾ, ਕਾਮਨ ਪਲੇਸ ਹੈ ਜਿੱਥੇ ਤੁਸੀਂ ਬੈਠ ਕੇ ਇੱਕ ਦੂਜੇ ਨਾਲ ਆਪਣੀਆਂ ਪ੍ਰੋਬਲਮ ਸ਼ੇਅਰ ਵੀ ਕਰ ਸਕਦੇ ਹੋ, ਆਪਣੇ ਦੁੱਖ ਸੁੱਖ ਬੋਲ ਸਕਦੇ ਹੋ, ਤੇ ਉਹ ਐਸਟੈਬਲਿਸ਼ ਕਰਨ ਦੇ ਵਿੱਚ ਕਿੰਨੀ ਮੁਸ਼ਕਲਾਂ ਸੀ ਉਸ ਦੌਰ ਦੇ ਵਿੱਚ? ਉਸ ਗੱਲ ਦਾ ਮੈਨੂੰ ਪਤਾ ਨਹੀਂ, because I wasn't here. Vancouver, I didn't come back to Calgary again, you see. But the only thing, in 49, we went to India. Me and my mother and my brother, we got married and come back, you see. And I stayed in India because my grandfather told me, he said, you're better off in Vancouver working out there. Because I had 5 brothers, 4 sisters. And this all the land, he said, you won't get any, because I had a stepmother, you see. So he said, you're better off to stay here. So I don't know what happened, how the community built up and whatnot. See? Okay. ਫਿਰ ਤੁਹਾਡਾ ਉਦੋਂ ਕਿੰਨੀ ਕੁ ਦੇਰ ਬਾਅਦ ਚੱਕਰ ਲੱਗ ਜਾਂਦਾ ਸੀ ਕਿ ਮੈਂ ਜਾ ਕੇ ਦੇਖਾਂ ਇੱਥੇ ਕੈਲਗਰੀ, ਕੇ ਟਾਈਮ ਜ਼ਿਆਦਾ ਲੱਗ ਜਾਂਦਾ ਸੀ ਤੁਹਾਨੂੰ ਵੈਨਕੂਵਰ ਤੋਂ ਇੱਥੇ ਮੂਵ ਉਦੋਂ, ਕਿਉਂਕਿ ਜ਼ਿਆਦਾ ਟਰਾਂਸਪੋਰਟੇਸ਼ਨ ਵੀ ਨਹੀਂ ਸੀ ਆਪਣੇ ਕੋਲ? ਸਾਡੀ ਕੋਲ ਖਾਸ ਸੀ, ਉਹਦੇ ਨਾਲ ਖਾ ਦੇਣੇ। ਅਸੀਂ ਇੱਕ ਦੋ ਵਾਰੀ ਆਏ ਹੈਗੇ, ਪਰ ਨਾ ਬਹੁਤ ਹੀ ਵਾਰੀ। ਸਟੈਂਪੀਡ ਜੋ ਆ ਕੇ ਜੇ ਨਿਕਲ ਸਕੇ ਉਹ ਦੇਖਣਾ ਮੰਨਦੇ ਸੀਗੇ। So we came over those stampede ਆਕੇ ਦੇਖੀ ਹੈਗੀ। We stayed in a place in Calgary. They stampede ਦੇਖ ਕੇ then we went back, you see. ਤੇ ਅੱਜ ਮੈਂ ਤੁਹਾਡੇ ਪਰਿਵਾਰ ਬਾਰੇ ਜਾਣਨਾ ਹੋਵੇ, ਵੱਡਾ ਖੁਸ਼ਹਾਲ ਪਰਿਵਾਰ ਹੈ। ਅੱਜ ਪਰਿਵਾਰ ਵਿੱਚ ਕੌਣ ਕੌਣ ਹੈ ਤੇ ਅੱਗੇ ਕਿਹੜੇ ਕਿਹੜੇ ਅਹੁਦਿਆਂ ਤੇ ਜਾਂ ਕਿਸੇ ਬਿਜ਼ਨਸ ਦੇ ਵਿੱਚ ਨੇ, ਕੀ ਪ੍ਰਾਪਤੀਆਂ ਰਹੀਆਂ? ਕਿਉਂਕਿ ਉਸ ਨਾਮ ਨੂੰ ਕਾਇਮ ਰੱਖਣਾ ਉਹ ਇੱਕ ਵੱਡਾ ਚੈਲੰਜ ਹੁੰਦਾ ਕਿ ਐਡਾ ਵੱਡਾ ਨਾਮ ਹੋਵੇ ਤੇ ਉਹਨੂੰ ਆਪਣੇ ਨਾਲ ਲੈ ਕੇ ਉਹਨੂੰ ਅੱਗੇ ਵਧਣਾ। ਓਕੇ, ਉਹ ਹੈਗਾ ਜਦ ਮੇਰਾ ਭਰਾ ਮੈਂ ਤੋਂ ਨਿਕਲਿਆ ਸੀ ਨਾ, ਉਹਦੇ ਕੋਲ ਕੁਛ ਜ਼ਮੀਨ ਉੱਥੇ ਕੈਲਗਰੀ ਦੇ ਦਿੱਤੀ ਸੀਗੀ, ਮਕਰਾਉ ਟ੍ਰੇਲ ਵਾਲੀ। ਉਹਨੇ ਉਹ ਵੇਚ ਕੇ ਉਹਨੇ
ਫਾਰਮ ਲਿਆ ਹਾਈ ਰਿਵਰ, ਉਹਦੇ ਨਾਲ ਹਰਨੇਰ ਸਿੰਘ ਹੈਵੀ ਹੈਗਾ ਜੀ ਤੇ ਉਹਦੇ ਘਰ ਵਾਲੀ ਨਵਗੇਕਾ ਜੀ, ਤੇ ਉਹਦੇ 4-5 ਮੁੰਡੇ ਨੇਗੇ, ਉਹਨਾਂ ਨੇ ਉਹ ਖਾਸਾ ਥਾਂ ਲੈ ਕੇ ਉੱਥੇ ਅੱਜ ਫਾਰਮ ਕਰਦੇ ਨੇਗੇ। ਜੀ ਜੀ ਤੇ ਫਿਰ ਦੂਆ ਹੈਗਾ ਜਿੱਥੇ ਪਹਿਲਾਂ ਫਾਰਮ ਸੀਗਾ ਸਾਡਾ, ਉੱਥੇ ਮੇਰੇ ਭਰਾ ਦੇ ਨਾਮ ਹਰਪਾਲ ਸੀਗਾ, ਤੇ ਹੀ ਗਾਟ ਮੈਰੀਡ ਐਂਡ ਹੀ ਪਾਸਡ ਅਵੇ। ਅੱਜ ਉੱਥੇ ਪੁਸ਼ਪਾਲ ਹੈਗੀ ਤੇ ਉਹਦੀ ਸਿਸਟਰ ਲੀਸਾ, ਤੇ ਉਹ ਫਾਰਮ ਕਰਦੇ ਨੇਗੇ। ਜੀ ਤੇ ਮੇਰੇ ਕੋਲ ਇੱਕ ਕੁਆਟਰ ਸੈਕਸ਼ਨ ਹੈਗੀ ਉਹਦੇ ਨਾਲ, ਪਰ ਉਹ ਮੈਂ ਕਿਰਾਏ ਤੇ ਦੇ ਦੇਣਾ। ਇੱਕ ਗੋਰਾ ਹੈਗਾ, ਉਹ ਬਹੁਤ ਚੰਗਾ ਹੈਗਾ, ਮੈਂ ਉਹਨੂੰ ਅੱਗੇ ਵੀ ਜਾਣਦਾ ਸੀਗਾ, ਉਹ ਆਦੇ ਪਸ਼ੂ ਉੱਥੇ ਰੱਖਦਾ ਹੈਗਾ। ਜੀ ਤੇ ਜਦੋਂ ਇੱਥੇ ਤੁਸੀਂ ਆਉਂਦੇ ਹੋ ਕੈਲਗਰੀ, ਤੇ ਤੁਹਾਡੇ ਦਾਦਾ ਜੀ ਦੀਆਂ ਯਾਦਾਂ ਇੱਥੇ ਬਹੁਤ ਸਾਰੀਆਂ ਨੇ, ਲੋਕ ਉਹਨਾਂ ਨੂੰ ਅਜੇ ਵੀ ਯਾਦ ਕਰਦੇ, ਖਾਸ ਕਰਕੇ ਕਮਿਊਨਿਟੀ ਯਾਦ ਕਰਦੀ ਹੈ, ਤੇ ਖਾਸ ਕਰਕੇ ਉਹ ਏਰੀਆ ਜਿਹੜੀ ਲੈਂਡ ਉਹਨਾਂ ਦੇ ਕੋਲ ਸੀ, ਤੇ ਉਹਦੇ ਉੱਪਰ ਹੁਣ ਕੈਲਗਰੀ ਡਿਵੈਲਪ ਹੋਇਆ ਬਹੁਤ ਸਾਰਾ। ਕੈਲਗਰੀ ਤੁਸੀਂ ਜਦੋਂ ਆਏ ਉਦੋਂ ਕੈਲਗਰੀ ਕਿਸ ਤਰ੍ਹਾਂ ਦਾ ਸੀ? ਓਕੇ, ਉਦੋਂ ਮੈਂ ਸੰਦਾ ਸੀ, ਅਸੀਂ ਕਦੇ ਜਾਂਦੇ ਹੁੰਦੇ ਸੀ ਨਾ ਕੈਲਗਰੀ, ਮੈਨੂੰ ਉੱਥੋਂ ਮੈਨਚੈਸਟਰ ਤੋਂ ਸਟਰੀਟ ਕਾਰ ਜਾਂਦੀ ਸੀ ਟਾਊਨ ਨੂੰ ਜੀ, ਤੇ ਯੂ ਗੋ ਅਪ ਦ ਹਿਲ ਮਕਲਬ ਟ੍ਰੇਲ ਜਾ ਕੇ, ਜੇ ਉੱਚਾ ਪਹਾੜ ਹੈ, ਇੱਕ ਪਾਸੇ ਹੈਗੀ ਸੈਮੇਟਰੀ, ਇੱਕ ਪਾਸੇ ਹੈਗੀ ਜੂਆਂ ਦੀ ਸੈਮੇਟਰੀ, ਯੂ ਕੈਨ ਸਟੈਂਡ ਦੇਅਰ, ਯੂ ਕੈਨ ਸੀ ਆਲ ਸਾਰੀ ਕੈਲਗਰੀ ਜੀ ਜੀ। ਅੱਛਾ, ਹੁਣ ਆਉਨੇ ਤੁਹਾਡੇ ਉੱਪਰ, ਤੁਹਾਡੀ ਉਮਰ ਕਿੰਨੀ ਪਹਿਲਾਂ ਮੈਨੂੰ ਇਹ ਦੱਸੋ? 97 ਹੈਗੀ। ਤੇ ਤੁਸੀਂ ਜਦੋਂ ਪਹਿਲੀ ਵਾਰ ਕੈਲਗਰੀ ਆਏ ਸੀ ਉਦੋਂ ਤੁਸੀਂ 7 ਸਾਲ ਦੇ ਸੀ? 7 ਸਾਲ ਦੇ ਸੀਗੇ, ਯਾਨੀ ਕਿ 90 ਸਾਲ ਪਹਿਲਾਂ ਤੁਸੀਂ ਕੈਲਗਰੀ ਆਏ ਸੀ। ਤੇ 97 ਸਾਲ, ਪਰ ਤੁਸੀਂ ਜਿਸ ਤਰ੍ਹਾਂ ਗੱਲਬਾਤ ਕਰ ਰਹੇ ਹੋ, ਮੈਨੂੰ ਲੱਗ ਨਹੀਂ ਰਿਹਾ ਕਿ 97 ਸਾਲ ਦੀ ਤੁਹਾਡੀ ਉਮਰ ਹੈ। ਕਿੱਦਾਂ ਆਪਣੇ ਆਪ ਨੂੰ ਇੰਨਾ ਫਿੱਟ ਕਿਵੇਂ ਰੱਖਿਆ ਤੁਸੀਂ? ਪਹਿਲੀ ਗੱਲ, ਮੈਂ ਤੰਬਾਕੂ ਨਹੀਂ ਪੀਂਦਾ, ਕਿਤੇ ਹੱਥ ਨਹੀਂ ਲਾਇਆ ਹੈਗਾ ਜੀ, ਤੇ ਦਰਾਮ ਵੀ ਪੀਂਦਾ ਸੀ, ਤੇ ਉਹ ਮੇਰੇ ਖਿਆਲ 50 ਸਾਲ ਹੋ ਗਏ, ਇਹਨਾਂ ਮੇਰੀ ਜੀ ਨਹੀਂ ਕੀਤਾ ਹੈਗਾ that ਹਟ ਗਿਆ ਸ਼ਰਾਬ ਪੀਣਾ ਜੀ ਜੀ। ਸਿੰਘ ਹੈਰੀ ਪਾਰਕ, ਫਿਰ ਮੇਰੇ ਬਾਬੇ ਦੇ ਨਾਮ ਤੇ ਹੈਗਾ ਸਿੰਘ ਹੈਰੀ ਪਾਰਕ, give me that book that you have ਸਕਦੇ ਜੀ। ਅੱਛਾ, ਤੇ ਇਹ ਤੁਹਾਡੀ ਸਿਹਤ ਦਾ ਰਾਜ਼ ਹੈ? ਅੱਛਾ, ਜਦੋਂ ਜਿਹੜੇ ਹਰਨਾਮ ਸਿੰਘ ਹਰੀ ਉਹਨਾਂ ਦੇ ਨਾਮ ਤੇ ਜਿਹੜੇ ਪਾਰਕ ਬਣੀ, ਉਹ ਕਿਸ ਤਰ੍ਹਾਂ ਸਾਰਾ ਕੁਝ ਹੋਇਆ? ਥੋੜਾ ਜਿਹਾ ਦੱਸਿਓ ਕਿ ਕਿਵੇਂ ਫੈਸਲਾ ਲਿਆ ਗਿਆ ਕਿ ਇਹ ਪਾਰਕ ਇਹਨਾਂ ਦੇ ਨਾਮ ਤੇ ਹੋਵੇਗੀ? ਆਈ ਗੈਸ ਮੇਰੇ ਖਿਆਲ ਟਾਊਨ ਦੇ ਵਿੱਚ ਗੱਲਾਂ ਕਰਦੇ ਹੋਣਗੇ, ਤੇ ਮੈਂ ਤਾਂ ਇੱਥੇ ਵੈਨਕੂਵਰ ਸੀਗਾ, ਆਈ ਡਿਡਨਟ ਨੋ, ਦੀ ਓਨਲੀ ਥਿੰਗ ਮੈਨੂੰ ਪਤਾ ਲੱਗਿਆ ਜਦੋਂ ਪਾਰਕ ਦਾ ਨਾਮ ਲੈਣਾ ਸੀ, ਉਦੋਂ ਮੈਂ ਆਇਆ, ਫੋਟੋਆਂ ਲਾਈਆਂ ਨੇ, ਸਭ ਕੁਛ ਠੀਕ ਹੈ। ਤੇ ਸਾਰੇ ਪਰਿਵਾਰ ਨੂੰ ਸੱਦਿਆ ਗਿਆ ਸੀ ਉਸ ਵਕਤ? ਵੈਲ, ਸਾਰੇ ਪਰਿਵਾਰ ਉੱਥੇ ਨਾ ਕੀ ਹੈ, ਇੰਨੀ ਫੈਮਿਲੀ ਦੇ ਵਿੱਚੋਂ 5 ਭਰਾ ਸੀ, ਉਹ ਵੀ ਪੂਰੇ ਹੋ ਗਏ। ਅੱਛਾ ਜੀ। 4 ਭੈਣਾਂ ਸੀਗੀਆਂ, 3 ਉਹ ਵੀ ਪੂਰੀ ਹੋ ਗਏ, ਇੱਕ ਭੈਣ ਹੈਗੀ ਨਿੱਕੀ, ਅਪ੍ਰੈਲ ਉਹਦੇ ਨਾਮ ਹੈਗਾ, ਉਹ ਜਿਉਂਦੀ ਹੈ ਜਾਂ ਮੈਂ ਜਿਉਂਦਾ ਜੀ। ਤੇ ਹੁਣ ਅੱਗੋਂ ਤੁਸੀਂ, ਕਿਉਂਕਿ ਜਦੋਂ ਤੁਹਾਡੇ ਕੋਲ ਤੁਹਾਡੇ ਗ੍ਰੈਂਡਸਨ, ਗ੍ਰੈਂਡ ਡਾਟਰਸ ਜਾਂ ਤੁਹਾਡੇ ਪੋਤਰੇ ਪੋਤਰੀਆਂ, ਦੋਤਰੇ ਦੋਤਰੀਆਂ ਜਦੋਂ ਆ ਕੇ ਬੈਠਦੇ ਨੇ, ਉਹ ਤੁਹਾਡੇ ਕੋਲੋਂ ਕੁਝ ਸਿੱਖਣਾ ਚਾਹੁੰਦੇ ਨੇ ਵੀ ਤੁਸੀਂ ਜ਼ਿੰਦਗੀ ਜਿਸ ਤਰ੍ਹਾਂ ਬਿਤਾਈ ਹੈ, ਵੀ ਅੱਗੋਂ ਕੁਛ ਤੁਸੀਂ ਆਪਣੀ ਉਸੇ ਰਵਾਇਤ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਤੁਹਾਡਾ ਜੋ ਟ੍ਰੈਡੀਸ਼ਨ ਹੈ ਫੈਮਿਲੀ ਦਾ? Oh no, my grandson, grandchildren are all real good, you know. First, my son-in-laws, they're all good, and the kids, you know, are all good. All went to good school, university. Sare gaye nege. Meri granddaughter went to university jandi hegi. He finish ho jani hai. Te hor sare good school gaye nege. Te je mere ਭਰਾ ਸੀਗੇ, well, ਮਸਾਂ 9-10 ਕਿਸੇ ਨੇ ਕੀਤੇ, ਤੇ ਮੈਨੂੰ ਹਟਣਾ ਪਿਆ। ਗ੍ਰੇਡ 7 ਦੇ ਵਿੱਚ ਸੀਗਾ, ਤੇ ਮੇਰੇ ਬਾਬਾ ਜੀ ਕਹਿੰਦੇ ਬੰਦੇ ਮਿਲਦੇ ਨਹੀਂ ਹੈਗੇ, ਸੋ ਉਹਨੂੰ ਮੈਨੂੰ ਸਕੂਲੋਂ ਹਟਾ ਕੇ, ਤੇ ਫਿਰ ਮੇਰਾ ਹੈਡ ਟੂ ਵਰਕ ਔਨ ਦ ਫਾਰਮ ਵੀ ਸੀ, ਕੰਮ ਤੇ ਲਾਤਾ ਸਿੱਧਾ ਤੁਹਾਨੂੰ। ਅੱਛਾ, ਜੇ ਸਰਦਾਰ ਹਰਨਾਮ ਸਿੰਘ ਹਰੀ ਹੁਣੀ ਉਹ ਇਹ ਡਿਸੀਜਨ ਨਾ ਲੈਂਦੇ, ਕਿਉਂਕਿ ਉਸ ਵਕਤ ਇੱਕ ਬੋਲਡ ਸਟੈਪ ਕਿਹਾ ਜਾ ਸਕਦਾ ਸੀ ਜਦੋਂ ਉਹਨਾਂ ਨੇ ਬਾਹਰ ਆਉਣ ਦਾ ਫੈਸਲਾ ਕੀਤਾ, ਡਿਸੀਜਨ ਲਿਆ ਉਹਨਾਂ ਨੇ, ਜੇ ਉਹ ਸਟੈਪ ਨਾਲ ਲੈਂਦੇ, ਜ਼ਿੰਦਗੀ ਕਿੱਦਾਂ ਦੀ ਸੋਚਦੇ ਹੋ? ਇਹ ਹੋਣੇ ਸੀ, ਅਸੀਂ ਨਾ ਕੁਛ ਹੋਣਾ ਸੀ ਜੇਬ ਦੇ ਚ, ਜੀ। ਕੁਛ ਇਹੋ ਜਿਹੀ ਮਨ ਦੇ ਵਿੱਚ ਗੱਲ ਹੈ ਜਿਹੜੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ, ਖਾਸ ਕਰਕੇ ਆਪਣੀ ਕਮਿਊਨਿਟੀ ਨਾਲ, ਆਪਣੇ ਬਾਰੇ, ਆਪਣੀ ਫੈਮਿਲੀ ਬਾਰੇ, ਆਪਣੇ ਦਾਦਾ ਜੀ ਬਾਰੇ, ਜਿਹੜਾ ਤੁਹਾਨੂੰ ਲੱਗਦਾ ਕਿ ਹਾਂ ਇਹ ਗੱਲ ਮੈਂ ਜ਼ਰੂਰ ਸ਼ੇਅਰ ਕਰਨੀ ਚਾਹਾਂਗਾ, ਜਿਹੜੀ ਹੋ ਸਕਦਾ ਤੁਸੀਂ ਕਈ ਵਾਰ ਆਪਣੇ ਫੈਮਿਲੀ ਨਾਲ ਕੀਤੀ ਹੋਵੇ ਪਰ ਬਾਕੀ ਲੋਕਾਂ ਨੂੰ ਨਾ ਪਤਾ ਹੋਵੇ? ਤੈਨੂੰ ਪਤਾ ਹੋਊਗਾ।
ਵੀ ਆਪਾਂ ਕਿਤੇ ਬਹਿ ਕੇ ਸ਼ੇਅਰ ਕੀਤਾ ਵੀ ਆਪਾਂ ਇਹ ਕਰਨਾ ਹੈਗਾ ਤੇ ਆਈ ਡੋਨਟ ਨੋ। ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ, ਪਰ ਇਹ ਗੱਲਬਾਤ ਅਸਲ 'ਚ ਸਮਾਪਤ ਨਹੀਂ ਹੋਈ। ਇਹ ਗੱਲਬਾਤ ਅਜੇ ਇਸ ਪਰਿਵਾਰ ਦੇ ਨਾਲ ਹੋਰ ਵੀ ਅੱਗੇ ਚੱਲਣੀ ਹੈ, ਕਿਉਂਕਿ ਜਿੱਦਾਂ ਇਹਨਾਂ ਨੇ ਦੱਸਿਆ ਕਿ ਇਹ ਵੈਨਕੂਵਰ ਚਲੇ ਗਏ ਤੇ ਉਸ ਤੋਂ ਬਾਅਦ ਬਹੁਤ ਘੱਟ ਗੇੜਾ ਲੱਗਦਾ ਸੀ ਇਹਨਾਂ ਦਾ, ਪਰ ਜਿਹੜੇ ਸਰਦਾਰ ਹਰਨਾਮ ਸਿੰਘ ਹਰੀ ਹੁਣਾਂ ਦੇ ਪਰਿਵਾਰਕ ਮੈਂਬਰ ਇੱਥੇ ਨੇ ਕੈਲਗਰੀ ਦੇ ਵਿੱਚ, ਉਹ ਕਿਵੇਂ ਮਹਿਸੂਸ ਕਰਦੇ ਨੇ, ਉਹਨਾਂ ਨੂੰ ਕੀ ਲੱਗਦਾ ਕਿ ਉਹਨਾਂ ਦੇ ਬਾਬੇ ਦੀ ਜਿਹੜੀ ਪਰੰਪਰਾ ਅੱਗੇ ਤੁਰੀ ਜਾਂ ਪਰਿਵਾਰ ਨੇ ਅੱਗੇ ਜਾ ਕੇ ਉਹਨਾਂ ਨੂੰ ਇਹਦਾ ਕਿੰਨਾ ਫਾਇਦਾ ਹੋਇਆ ਜਾਂ ਉਹਨਾਂ ਵਾਸਤੇ ਕਿੰਨਾ ਚੈਲੰਜ ਸੀ ਉਸ ਨਾਮ ਦੀ ਇੱਜ਼ਤ ਨੂੰ ਬਰਕਰਾਰ ਰੱਖਣਾ, ਉਸ ਨਾਮ ਨੂੰ ਹੋਰ ਅੱਗੇ ਲੈ ਕੇ ਜਾਣਾ। ਇਹਦੇ ਲਈ ਆਪਾਂ ਪਰਿਵਾਰ ਦੇ ਕੁਝ ਹੋਰ ਮੈਂਬਰਾਂ ਨਾਲ ਵੀ ਗੱਲ ਕਰਦੇ ਹਾਂ। ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਕੈਲਗਰੀ ਦੇ ਪਹਿਲੇ ਸਿੱਖ ਜਿਨ੍ਹਾਂ ਨੇ ਆ ਕੇ ਇੱਥੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਪਿਛਲੀ ਸਦੀ ਦੇ ਸ਼ੁਰੂ ਦੇ ਵਿੱਚ, ਹਰਨਾਮ ਸਿੰਘ ਹਰੀ। ਅਸੀਂ ਅੱਜ ਉਹਨਾਂ ਦੇ ਪਰਿਵਾਰ ਨਾਲ ਗੱਲ ਕਰ ਰਹੇ ਹਾਂ। ਅਸੀਂ ਗੱਲ ਕੀਤੀ ਉਹਨਾਂ ਦੇ ਜਿਹੜੇ ਪੋਤਰੇ ਨੇ ਉਹਨਾਂ ਨਾਲ, ਤੇ ਹੁਣ ਅਸੀਂ ਗੱਲ ਕਰਦੇ ਹਾਂ ਉਹਨਾਂ ਦੀ ਪੜਪੋਤਰੀ ਨਾਲ, ਗ੍ਰੇਟ ਗ੍ਰੈਂਡ ਡਾਟਰ ਦੇ ਨਾਲ। ਸੁਖਵਿੰਦਰ ਹੁਣੀ ਮੇਰੇ ਨਾਲ ਨੇ। ਵੈਲਕਮ। ਥੈਂਕ ਯੂ। ਸੁਖਵਿੰਦਰ, ਕਿਵੇਂ ਦੇਖਦੇ ਹੋ, ਕਿਉਂਕਿ ਜਿਹੜੀ ਉਹ ਫੈਮਿਲੀ ਦਾ ਟ੍ਰੈਡੀਸ਼ਨ ਤੁਰਿਆ ਆਉਂਦਾ ਤੇ ਤੁਸੀਂ ਕੈਲਗਰੀ ਵਿੱਚ ਹੀ ਰਹਿ ਰਹੇ ਹੋ, ਕਿਵੇਂ ਫੀਲ ਹੁੰਦਾ ਜਦੋਂ ਤੁਸੀਂ ਨਿਕਲਦੇ ਹੋ ਕਿ ਇੱਥੇ ਸਾਡੇ ਦਾਦਾ ਜੀ ਕਦੀ ਮਿਹਨਤ ਕਰਦੇ ਸੀ ਤੇ ਅੱਜ ਉੱਥੇ ਇੱਕ ਪੂਰਾ ਸ਼ਹਿਰ ਵਸਿਆ ਪਿਆ? ਹੁਣ ਮੈਂ ਮਿਲੀ ਸੀ ਮੇਰੇ ਗ੍ਰੇਟ ਗ੍ਰੈਂਡਫਾਦਰ ਨੂੰ, ਬਾਬਾ ਜੀ। I was about 10 years old, ਪਰ ਹੁਣ I'm an adult। ਹੁਣ ਜਦੋਂ ਮੈਂ ਆਉਂਦੀ ਹਾਂ ਸਾਨੂੰ ਬਹੁਤ ਪ੍ਰਾਊਡ ਹੁੰਦਾ ਆ, ਸਪੈਸ਼ਲੀ 5 ਸਾਲ ਹੋ ਗਏ ਉਹਨਾਂ ਦੇ ਨਾਂ ਦੇ ਵਿੱਚ ਪਾਰਕ ਉਹਨਾਂ ਨੇ ਖੋਲੀ, ਤੇ ਮੈਨੂੰ ਹਿਸਟਰੀ ਸਾਰੀ ਪਤਾ ਆ, ਡੈਡੀ ਨੇ ਮੈਨੂੰ ਦੱਸਿਆ। ਮੈਂ ਬਾਬਾ ਜੀ ਹੁਣਾਂ ਤੋਂ ਵੀ ਸੁਣੀ ਸੀ ਕਾਫੀ, ਮੇਰੀ ਮੈਮਰੀ ਹੈਗੀ ਆ ਅੱਛੀ। when I was 10 or 11 years old, ਸਾਡੇ ਨਾਲ 1 ਸਾਲ ਰਹੇ ਸੀ ਬਾਬਾ ਜੀ ਹਰਨਾਮ ਸਿੰਘ ਹੈਰੀ ਤਾਮਾ ਜੀ। ਤਾਂ ਕੈਲਗਰੀ ਆ ਕੇ ਜਦੋਂ ਹੁਣ ਮੈਂ ਫਾਰਮ ਤੇ ਜਾਂਦੀ ਹਾਂ ਜਿੱਥੇ ਬਾਬਾ ਜੀ ਨੇ ਸਾਰੀ ਜ਼ਮੀਨ ਖਰੀਦੀ ਸੀ, it's very proud for our family, ਕਿਉਂ? because of them we're all here, because of them ਮੇਰੇ daddy and his 9 younger brothers and sisters, my generation, all my cousins, ਅਸੀਂ ਸਾਰੇ were doing very well in this country, but it's all because of Baba Ji, my great grandfather. ਤੁਸੀਂ ਆਪਣਾ ਰਿਲੇਸ਼ਨ ਦੱਸਿਓ ਕਿ ਉਹਨਾਂ ਦੇ ਕਿਹੜੇ ਬੇਟੇ ਦੇ ਕਿਹੜੇ ਬੇਟੇ ਦੀ ਤੁਸੀਂ ਬੇਟੀ ਹੋ? ਮੈਂ ਹਰਜੀਤ ਸਿੰਘ ਹੈਰੀ ਦੀ daughter, second daughter. ਅੱਛਾ ਜੀ। ਹਰਜੀਤ ਸਿੰਘ ਹੈਰੀ ਬਾਬਾ ਜੀ ਦੇ grandson ਆ। ਤਾਂ ਜਗਰ ਸਿੰਘ ਹੈਰੀ ਮੇਰੇ ਦਾਦਾ ਜੀ। ਹਾਂਜੀ। ਹੁਣ ਇਸ ਫੈਮਿਲੀ ਟ੍ਰੈਡੀਸ਼ਨ ਨੂੰ ਲੈ ਕੇ ਅੱਗੇ ਚੱਲਣਾ, ਕਿਉਂਕਿ ਜਦੋਂ ਤੁਹਾਡੇ ਬਾਬਾ ਜੀ ਆਏ ਉਸ ਤੋਂ ਬਾਅਦ ਤੁਹਾਡੇ ਫਾਦਰ, ਕਿਉਂਕਿ ਉਹਨਾਂ ਨੇ ਜਿਹੜੀ ਉਹ ਇੱਕ ਹਿਸਟਰੀ ਬਣਾ ਦਿੱਤੀ ਇਸ ਸਿਟੀ ਦੇ ਵਿੱਚ, ਖਾਸ ਕਰਕੇ ਅਸੀਂ ਕੈਲਗਰੀ ਦੀ ਗੱਲ ਕਰਦੇ ਹਾਂ, ਉਹਨੂੰ ਤੁਸੀਂ ਉਸੇ ਤਰ੍ਹਾਂ, ਕਿਉਂਕਿ ਇੱਕ ਹੁੰਦੇ ਆ ਤੇ ਤੁਸੀਂ ਬਜ਼ੁਰਗ ਆ ਜਾਂਦੇ ਨੇ ਕਿਸੇ ਜਗ੍ਹਾ ਤੇ, ਉਹ ਆਪਣੀ ਮਿਹਨਤ ਕਰਦੇ ਨੇ, ਫਿਰ ਜਿਵੇਂ ਬਜ਼ੁਰਗਾਂ ਦਾ ਨਾਮ ਪਿੱਛੇ ਜਾਂਦਾ ਤੇ ਅਸੀਂ ਉਹ ਭੁੱਲਦੇ ਜਾਂਦੇ ਹਾਂ। ਤੁਸੀਂ ਉਹਨਾਂ ਨੂੰ ਉਸੇ ਤਰ੍ਹਾਂ ਕਾਇਮ ਰੱਖਣ ਵਾਸਤੇ ਕਿ ਹਾਂ ਸਾਡੀ ਆਹ ਫੈਮਿਲੀ ਹੈ, ਉਹਦੇ ਵਾਸਤੇ ਕੀ ਕਰਦੇ ਹੋ ਤੁਸੀਂ, ਕੋਸ਼ਿਸ਼ ਕੀ ਕਰਦੇ ਹੋ? ਵੈਲ ਹੁਣ ਇੱਕ ਪ੍ਰੋਫੈਸਰ ਮਾਈਕਲ ਹਾਲੀ, ਹੀ ਇਜ਼ ਅ ਪ੍ਰੋਫੈਸਰ ਆਫ ਹਿਸਟਰੀ, ਅ ਸਿੱਖ ਪ੍ਰੋਫੈਸਰ ਆਫ ਹਿਸਟਰੀ। ਤਾਂ ਉਹਨੇ ਕਾਫੀ ਹੀ ਡਿਡ ਲੋਟਸ ਆਫ ਵਰਕ, ਉਹਨੇ ਇੰਟਰਵਿਊ ਵੀ ਕੀਤੇ ਆ। ਅਲਬਰਟਾ ਦੇ ਸਿੱਖ ਉੱਪਰ ਬਹੁਤ ਕੰਮ ਕੀਤਾ ਉਹਨਾਂ ਨੇ। ਯੈਸ। ਤਾਂ there's in the museum Glenmore Museum. I haven't lived in Calgary, ਮੈਂ Vancouver ਨਹੀਂ ਆ, ਪਰ museum ਵਿੱਚ ਮੇਰੇ ਬਾਬਾ ਜੀ ਦੀ ਹੈਗੀ ਆ, the pictures, the stories, all about the park, ਦੇ ਤੁਸੀਂ ਵੈਬਸਾਈਟ ਤੇ ਵੀ ਪਤਾ ਕਰ ਸਕਦੇ ਹੋ। ਸੋ ਉਹ ਜਿਹੜੀ ਹਿਸਟਰੀ ਹੁਣ ਪ੍ਰੋਫੈਸਰ ਹਾਲੀ ਨੇ ਕਾਫੀ ਹਿਸਟਰੀ ਇੰਟਰਵਿਊਜ਼ ਲਾ ਕੇ ਉਹ ਸਾਰੀ ਇਕੱਠੀ ਕਰਕੇ ਉਹਨਾਂ ਨੇ ਦੱਸਿਆ ਕਾਫੀ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ ਜੀ। ਤੇ ਹੁਣ ਤੁਸੀਂ ਅੱਗੋਂ, ਕਿਉਂਕਿ ਜਿਹੜੇ ਤੁਹਾਡੇ ਬੱਚੇ ਆ ਜਾਂ ਭਾਵੇਂ ਉਹ ਵੈਨਕੂਵਰ 'ਚ ਰਹਿੰਦੇ ਆ, ਪਰ ਕਿਉਂਕਿ ਇਹ ਉਹਨਾਂ ਦਾ ਨਾਮ ਕੈਨੇਡਾ ਦੀ ਹਿਸਟਰੀ ਵਿੱਚ ਦਰਜ ਹੈ, ਹਰਨਾਮ ਸਿੰਘ ਹਰੀ ਹੋਣਾ ਦਾ, ਤੇ ਆਪਣੀ ਜਿਹੜੀ ਅੱਗੇ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਤੁਸੀਂ ਦੱਸ ਦਿਓ ਕਿ ਤੁਹਾਡੀ ਆਹ ਫੈਮਿਲੀ ਸੀ, ਆਹ ਤੁਹਾਡੇ ਬਾਬਾ ਜੀ ਸੀ, ਉਹਨਾਂ ਕਰਕੇ ਅਸੀਂ ਅੱਜ ਇੱਥੇ ਇਸ ਮੁਕਾਮ ਤੇ ਹਾਂ। ਨਹੀਂ, ਸਾਡੇ ਸਾਰੇ ਬੱਚੇ ਆਈ ਥਿੰਕ ਅੰਡਰਸਟੈਂਡ ਕਰਦੇ, ਸਪੈਸ਼ਲੀ ਹੁਣ ਜਦੋਂ ਪਾਰਕ ਖੋਲੀ ਸੀ। ਅਸੀਂ ਜਿਹੜੇ ਮੇਰੇ aunts and uncles ਤਾਂ mostly ਹੈ ਨਹੀਂ ਸੀ, ਸਿਰਫ ਮੇਰੇ ਮਾਈ ਡੈਡ's alive, ਤਾਂ ਮੈਂ ਇੱਕ ਭੂਆ alive ਆ।
but ਬਾਕੀ ਸਾਰੇ cousins ਅਸੀਂ over 30 cousins ਸਾਰੇ ਆਏ ਸੀ ਗਾਂ ਸਾਡੇ children ਵੀ ਆਏ ਸੀ ਸਾਡੇ maybe at least 50 members of the family were there ਤਾਂ ਜਿਹੜੇ ਸਾਡੇ children ਹਨ Baba ji, their great grandchildren, ਉਹਨਾਂ ਸਾਰਿਆਂ ਨੂੰ ਪਤਾ because lot of them live in Calgary. ਜਿਹੜੇ ਨਹੀਂ ਵੀ ਰਹਿੰਦੇ Calgary, ਉਹ ਸਾਰੇ ਆਏ ਸੀ ਤਾਂ ਹੌਲੀ ਅਸੀਂ we keep that information. We've got books and newspaper stories. It's we're going to keep that history alive. ਪੰਜਾਬ ਨਾਲ ਜਾਂ ਇੰਡੀਆ ਨਾਲ ਹੁਣ ਕੋਈ ਪਰਿਵਾਰਕ ਸੰਬੰਧ ਹੈ ਕਿ ਸਾਰਾ ਪਰਿਵਾਰ ਇੱਥੇ ਆ ਤੇ ਕੋਈ ਰਿਲੇਸ਼ਨ ਹੈ ਉੱਥੇ ਕੋਈ We have ਸਾਡੀਆਂ cousins India ਰਹਿੰਦੀਆਂ ਭੂਆ ਦੀਆਂ daughters ਜੀ 2 cousins ਹੈਗੀਆਂ ਉੱਥੇ ਸਾਡੀ ਭੂਆ ਵੀ pass away ਹੋ ਗਈਆਂ ਪਰ ਅਸੀਂ ਜਦੋਂ ਜਾਂਦੇ ਹਾਂ ਦਿੱਲੀ ਰਹਿੰਦੀਆਂ ਅਸੀਂ ਮਿਲਦੇ ਹਾਂ ਉਹ ਵੀ ਆਉਂਦੀਆਂ ਇੱਥੇ ਆਉਂਦੀਆਂ ਹੁੰਦੀਆਂ ਉਹਨਾਂ you know they studied in Canada and US ਅੱਛਾ ਜੀ ਕੁਝ ਸਾਡੇ ਵਿਊਅਰਸ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਖਾਸ ਕਰਕੇ ਸਰਦਾਰ ਹਰਨਾਮ ਸਿੰਘ ਹਰੀ ਨੂੰ ਯਾਦ ਕਰਦਿਆਂ ਹੋਇਆ ਉਹਨਾਂ ਦੀ ਯਾਦ ਦੇ ਵਿੱਚ ਕੁਝ Well, my memory of my great-grandfather, he was a very brave man. ਜਦੋਂ ਉਹ ਆਏ ਸੀ Canada 1906, ਉਹ English ਨਹੀਂ ਸੀ ਬੋਲਦੇ ਪਹਿਲੇ ਬੰਦੇ ਜਿਹੜੇ ਆਏ ਸੀ mostly they stayed in Vancouver. ਉਹ ਸਿਰਫ ਮੇਰੇ great-grandfather ਇਕੱਲੇ ਇੱਧਰ ਆਏ Alberta. ਤਾਂ no English, no money. ਤਾਂ he worked hard ਕੰਮ ਕਰਕੇ he bought all this land. You know, ਸਾਰੀ family ਨੂੰ sponsor ਕੀਤਾ community ਵਿੱਚ help ਵੀ ਕੀਤੀ one story that my dad told me ਜਦੋਂ when the war broke out there was lots of poor people families ਬਹੁਤ poor ਸੀਗੀਆਂ the Baba ji had his buggy and cart ਉਹ ਨਾ ਜਿਹੜੀ day old bread from bakeries ਤਾਂ ਜੋ ਵੀ ਇਕੱਠਾ ਕਰ ਸਕਦੇ ਸੀ ਉਹ ਜਿਹੜੇ didn't see for to the people who couldn't needy people because ordinary people didn't have money then holi for everybody prospered but India jaake vi fir Baba ji ne pind vich gurdwara vi school and a little clinic hospital utte sade pind vich kholiya sige in 1984 my daddy son like gaye si that was very proud to be Baba ji ne they give back to the community India and here ਜੀ ਇੱਥੇ ਕਮਿਊਨਿਟੀ ਵਾਸਤੇ ਕੁਝ ਖਾਸ ਕੀਤਾ ਹੋਵੇ ਜਿਹੜਾ ਇੱਕ ਤੇ ਤੁਸੀਂ ਦੱਸ ਦਿੱਤਾ ਕਿ ਵਰਲਡ ਵਾਰ ਦੇ ਵਿੱਚ ਉਹਦੇ ਵਿੱਚ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕੁਝ ਖਾਸ ਯਾਦਾਂ ਹੈ ਨੇ ਜਿਹੜੀਆਂ ਤੁਸੀਂ ਜਾਂਦੇ ਹੋ ਇੱਥੇ ਜਦੋਂ ਵੀ ਆਉਂਦੇ ਹੋ ਡੈਡੀ ਨੇ ਮੈਨੂੰ ਇੱਕ ਗੱਲ ਦੱਸੀ ਸੀ ਹੁਣ ਮੈਨੂੰ I can't really remember but ਮੇਰੇ grandfather ਨੇ ਤਾਂ ਬਾਬਾ ਜੀ ਨੇ ਦਿੱਤਾ ਸੀਗਾ ਕੁਝ for some money for the community ਹੁਣ I don't remember exactly what it was in Calgary here. ਅਸੀਂ ਕੁਝ ਹੋਰ ਫੈਮਿਲੀ ਮੈਂਬਰਸ ਨਾਲ ਵੀ ਆਉਂਦੇ ਦਿਨਾਂ ਦੇ ਵਿੱਚ ਗੱਲ ਕਰਾਂਗੇ ਤਾਂ ਕਿ ਅਸੀਂ ਉਸ ਇਤਿਹਾਸ ਨੂੰ ਸਾਂਭ ਸਕੀਏ ਖਾਸ ਕਰਕੇ ਜਦੋਂ ਅਸੀਂ ਕੈਨੇਡਾ ਦੇ ਪਹਿਲੇ ਸਿੱਖਾਂ ਦੀ ਜਾਂ ਪਹਿਲੇ ਪੰਜਾਬੀਆਂ ਦੀ ਗੱਲ ਕਰਦੇ ਹਾਂ ਜਿੰਨਾ ਜ਼ਿਆਦਾ ਉਹਨਾਂ ਬਾਰੇ ਅਸੀਂ ਗੱਲ ਕਰਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆਉਣ ਵਾਲੀਆਂ ਨਸਲਾਂ ਉਹਦੇ ਤੋਂ ਕੁਝ ਨਾ ਕੁਝ ਸੇਧ ਲੈਣਗੀਆਂ ਕੁਝ ਨਾ ਕੁਝ ਸਿੱਖਿਆ ਲੈਣਗੀਆਂ ਉਹਨਾਂ ਨੂੰ ਪਤਾ ਲੱਗੇਗਾ ਕਿ ਜੇ ਅਸੀਂ ਇਸ ਮੁਲਕ ਦੇ ਵਿੱਚ ਰਹਿਣਾ ਤੇ ਸਹੀ ਢੰਗ ਦੇ ਨਾਲ ਮਿਹਨਤ ਕਰਾਂਗੇ ਸਹੀ ਢੰਗ ਦੇ ਨਾਲ ਪੜ੍ਹਾਂਗੇ ਸਹੀ ਢੰਗ ਦੇ ਨਾਲ ਕਮਿਊਨਿਟੀ ਦੇ ਵਿੱਚ ਵਿਚਰਾਂਗੇ ਤੇ ਕਮਿਊਨਿਟੀ ਵੀ ਸਾਨੂੰ ਉਹਦੇ ਬਦਲੇ ਕੁਝ ਨਾ ਕੁਝ ਦੇਵੇਗੀ ਜ਼ਰੂਰ ਤੁਹਾਡਾ ਨਾਮ ਜਿਹੜਾ ਹੈ ਆਉਂਦੇ ਸਮੇਂ ਤੱਕ ਤਾਂ ਹੀ ਯਾਦ ਰੱਖਿਆ ਜਾਵੇਗਾ ਜੇ ਤੁਸੀਂ ਉਸੇ ਤਰ੍ਹਾਂ ਦੇ ਕਦਮ ਚੁੱਕਦੇ ਹੋ ਜਿਸ ਤਰ੍ਹਾਂ ਦੇ ਹਰਨਾਮ ਸਿੰਘ ਹਰੀ ਹੁਣਾਂ ਨੇ ਚੁੱਕੇ ਫੇਰ ਕਿਸੇ ਮੁੱਦੇ ਦੇ ਨਾਲ ਫੇਰ ਕਿਸੇ ਖਾਸ ਮਹਿਮਾਨ ਦੇ ਨਾਲ ਹਾਜ਼ਰ ਹੋਵਾਂਗਾ ਤਦ ਤੱਕ ਲਈ ਮੈਨੂੰ ਅਵਨੀਤ ਸਿੰਘ ਤੇਜਾ ਨੂੰ ਦਿਓ ਇਜਾਜ਼ਤ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ ਤੁਹਾਡਾ ਆਪਣਾ ਤੁਹਾਡੇ ਲਈ